ਸਤਿ ਸ਼੍ਰੀ ਅਕਾਲ। PNCN ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਖਬਰਾਂ ਦੇ ਇਸ ਬੁਲੇਟਿਨ ਵਿੱਚ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਹੈਡਲਾਈਨਸ ਦੇ ਨਾਲ ਕਰਾਂਗੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਜਲਦ ਕਰੇਗੀ ਇੱਕ ਰਣਨੀਤੀ ਦਾ ਐਲਾਨ ਜਿਸ ਰਾਹੀਂ ਬਾਹਰਲੇ ਮੁਲਕਾਂ ਤੋਂ ਆਉਣ ਵਾਲਿਆਂ ਦੇ ਲਈ ਖੋਲ੍ਹ ਦਿੱਤੇ ਜਾਣਗੇ ਕੈਨੇਡਾ ਦੇ ਬਾਰਡਰ। ਦੱਸਾਂਗੇ ਇਸ ਦੇ ਬਾਰੇ ਪੂਰੀ ਜਾਣਕਾਰੀ। ਓਨਟਾਰੀਓ ਦੇ ਲੰਡਨ ਵਿੱਚ ਜੋ ਇੱਕ ਮੁਸਲਿਮ ਪਰਿਵਾਰ ਨੂੰ 20 ਸਾਲਾ ਨੌਜਵਾਨ ਨੇ ਖਤਮ ਕਰਨ ਦੀ ਕੀਤੀ ਕੋਸ਼ਿਸ਼, ਜਿਨ੍ਹਾਂ ਦੇ ਵਿੱਚੋਂ ਸਿਰਫ 9 ਸਾਲ ਦਾ ਬੱਚਾ ਹੀ ਬਚ ਸਕਿਆ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਦੇ ਉੱਤੇ ਦਿੱਤਾ ਬਿਆਨ। ਮੂਲ ਨਿਵਾਸੀਆਂ ਦੇ ਬੱਚਿਆਂ ਦੇ ਲਈ ਦੇਸ਼ ਭਰ ਤੋਂ ਉੱਠਣ ਲੱਗੀ ਮੰਗ ਜੁਲਾਈ 1 ਨੂੰ ਕੈਨੇਡਾ ਡੇ ਦੀਆਂ ਖੁਸ਼ੀਆਂ ਨਾ ਮਨਾਉਣ ਦੇ ਲਈ ਕਿਹਾ ਜਾ ਰਿਹਾ ਹੈ। ਐਲਬਰਟਾ ਦੇ ਪ੍ਰੀਮੀਅਰ ਨੇ ਅੱਜ ਮੰਗੀ ਮੁਆਫੀ, ਉਸ ਦੇ ਬਾਰੇ ਦੱਸਾਂਗੇ ਤੇ ਨਾਲ ਹੀ ਐਲਬਰਟਾ ਵਿੱਚ ਦੂਜੇ ਪੜਾਅ ਦੇ ਰਾਹੀਂ ਕੀ ਕੁਝ ਖੋਲ੍ਹਣ ਦਾ ਕਰ ਦਿੱਤਾ ਗਿਆ ਐਲਾਨ, ਇਸ ਦੇ ਬਾਰੇ ਵੀ ਦੇਵਾਂਗੇ ਜਾਣਕਾਰੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਦੇਸ਼ ਦੇ ਵਿੱਚ ਪਹਿਲੀ ਵਾਰ ਘਰ ਖਰੀਦਣ ਦੇ ਲਈ ਮੁਸ਼ੱਕਤ ਕਰ ਰਹਿਆਂ ਦੇ ਲਈ ਬਿਆਨ। ਦੱਸਾਂਗੇ ਸਰਕਾਰ ਵੱਲੋਂ ਮਦਦ ਸੰਬੰਧੀ ਕੀ ਕੁਝ ਕਿਹਾ ਗਿਆ। ਇਸ ਤਰ੍ਹਾਂ ਹੁਣ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਕੈਨੇਡਾ ਭਰ ਦੇ ਵਿੱਚ ਇਸ ਸਮੇਂ ਜੋ ਹਾਲਾਤ ਨੇ ਕੋਵਿਡ-19 ਨੂੰ ਲੈ ਕੇ ਹਦਾਇਤਾਂ ਦੇ ਉੱਤੇ ਰੋਕ ਹੈ, ਵੱਖੋ ਵੱਖਰੇ ਪੜਾਅ ਤਹਿਤ ਹਟਾਈ ਜਾ ਰਹੀ ਹੈ। ਵੱਖੋ ਵੱਖਰੇ ਸੂਬੇ ਆਪੋ ਆਪਣੇ ਪੱਧਰ ਦੇ ਉੱਤੇ ਫੈਸਲੇ ਲੈ ਰਹੇ ਨੇ। ਇਸ ਨਾਲ ਇੱਕ ਚੰਗੀ ਉਮੀਦ ਜਾਗੀ ਹੈ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਇਸ ਬਿਆਨ ਦੇ ਨਾਲ ਜੋ ਅੱਜ ਉਹਨਾਂ ਨੇ ਦਿੱਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਬਾਹਰਲੇ ਮੁਲਕਾਂ ਤੋਂ ਆਉਣ ਵਾਲੇ ਜੋ ਯਾਤਰੀ ਨੇ ਉਹਨਾਂ ਦੇ ਵਾਸਤੇ ਕੈਨੇਡਾ ਦੇ ਬਾਰਡਰ ਖੋਲ੍ਹਣ ਦੇ ਬਾਰੇ ਰਣਨੀਤੀ ਤਿਆਰ ਹੋ ਰਹੀ ਹੈ, ਜਿਸ ਦੇ ਬਾਰੇ ਜਲਦ ਐਲਾਨ ਹੋ ਸਕਦਾ ਹੈ। ਜਿਸ ਦੇ ਬਾਰੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਮੌਕੇ ਤਾਂ ਲਾਜ਼ਮੀ ਹੋਵੇਗਾ ਹੀ ਕਿ ਜਿਨ੍ਹਾਂ ਦੇ ਕੋਵਿਡ-19 ਦੇ ਟੀਕੇ ਲੱਗੇ ਹੋਏ ਨੇ ਉਹ ਹੀ ਟਰੈਵਲ ਕਰ ਸਕਣਗੇ, ਪਰ ਇਸ ਨੂੰ ਲੈ ਕੇ ਪੂਰੀ ਰਣਨੀਤੀ ਦਾ ਐਲਾਨ ਕੈਨੇਡਾ ਸਰਕਾਰ ਦੇ ਵੱਲੋਂ ਜਲਦ ਹੀ ਕੀਤਾ ਜਾ ਸਕਦਾ ਹੈ। ਜਿਨ੍ਹਾਂ ਦਾ ਕਹਿਣਾ ਹੈ ਕਿ ਟੀਕੇ ਲਾਜ਼ਮੀ ਕੀਤੇ ਜਾਣ ਦੇ ਪਿੱਛੇ ਮੁੱਖ ਕਾਰਨ ਇਹ ਵੀ ਹੈ ਕਿ ਕੈਨੇਡਾ ਵਿੱਚ ਕਿਤੇ ਚੌਥੀ ਵੇਵ ਕੋਵਿਡ-19 ਦੀ ਆ ਨਾ ਜਾਵੇ, ਕਿਉਂਕਿ ਕੋਵਿਡ-19 ਦੀ ਤੀਜੀ ਵੇਵ ਦੇ ਉੱਤੇ ਤਾਂ ਤਕਰੀਬਨ ਕਾਬੂ ਪਾ ਹੀ ਲਿਆ ਗਿਆ ਹੈ। ਕਿਊਬੈਕ ਤੇ ਓਨਟਾਰੀਓ ਇਹਨਾਂ ਸੂਬਿਆਂ ਦੇ ਵਿੱਚੋਂ ਤਾਂ ਕੋਵਿਡ-19 ਦੇ ਮਾਮਲੇ ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਸਾਹਮਣੇ ਆ ਰਹੇ ਸਨ, ਪਰ ਹੁਣ ਰੋਜ਼ ਦੇ ਆਧਾਰ ਦੇ ਉੱਤੇ ਇਹ ਗਿਣਤੀ ਕਾਫੀ ਹੇਠਾਂ ਆ ਗਈ ਹੈ ਤੇ ਹਸਪਤਾਲਾਂ ਵਿੱਚ ਵੀ ਮਰੀਜ਼ਾਂ ਦੀ ਗਿਣਤੀ ਹੇਠਾਂ ਜਾ ਰਹੀ ਹੈ। ਇਸੇ ਨੂੰ ਲੈ ਕੇ ਵੱਖ ਵੱਖਰੇ ਸੂਬੇ ਨੇ ਜੋ ਉਹ ਹਦਾਇਤਾਂ ਹਟਾ ਰਹੇ ਨੇ, ਤਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਦੇ ਆਧਾਰ ਦੇ ਉੱਤੇ ਬਿਆਨ ਦਿੱਤਾ ਹੈ, ਜਿਨ੍ਹਾਂ ਨੇ ਇਸ ਮੌਕੇ ਵੀ ਕਿਹਾ ਕਿ ਇੰਟਰਨੈਸ਼ਨਲ ਯਾਤਰੀਆਂ ਦਾ ਕੈਨੇਡਾ ਵਿੱਚ ਆਉਣਾ ਵੱਖ ਵੱਖਰੇ ਪੜਾਅ ਤਹਿਤ ਖੋਲ੍ਹਿਆ ਜਾ ਸਕਦਾ ਹੈ, ਜਿਸ ਦੇ ਬਾਰੇ ਉਹਨਾਂ ਨੇ ਕਿਹਾ ਕਿ ਰਣਨੀਤੀ ਬਣਾਈ ਜਾਵੇਗੀ। ਇਹ ਇੱਕ ਵੱਖ ਪੜਾਅ ਨੇ ਜੋ ਉਹਨਾਂ ਦੇ ਬਾਰੇ ਐਲਾਨ ਹੋਵੇਗਾ, ਜਿਨ੍ਹਾਂ ਮੁਤਾਬਕ ਬਾਹਰਲੇ ਮੁਲਕਾਂ ਦੇ ਵਿੱਚ ਜੋ ਇਸ ਸਮੇਂ ਮੌਜੂਦ ਨੇ ਤੇ ਕੈਨੇਡਾ ਦੇ ਵਿੱਚ ਆਉਣ ਦੀ ਤਿਆਰੀ ਉਹ ਕਰ ਰਹੇ ਸੀ ਜਾਂ ਫਿਰ ਤਿਆਰ ਨੇ, ਤੇ ਜੋ ਇਸ ਸਮੇਂ ਟਰੈਵਲ ਰੋਕ ਹੈ ਉਸ ਦੇ ਕਰਕੇ ਉਹ ਆ ਨਹੀਂ ਸਕੇ, ਪਰ ਉਹ ਆ ਸਕਣਗੇ ਜਲਦ ਹੀ। ਇਸ ਦੇ ਸੰਕੇਤ ਕੈਨੇਡਾ ਸਰਕਾਰ ਦੇ ਵੱਲੋਂ ਦਿੱਤੇ ਗਏ ਨੇ ਤੇ ਇਸ ਦੇ ਬਾਰੇ ਜਲਦ ਹੀ ਐਲਾਨ ਵੀ ਹੋ ਸਕਦਾ ਹੈ। ਇਸ ਮੌਕੇ ਇਹ ਵੀ ਨਿਰਭਰ ਕਰੇਗਾ ਕਿ ਜਿਹੜੇ ਦੇਸ਼ਾਂ ਤੋਂ ਉਹਨਾਂ ਵਿਅਕਤੀਆਂ ਨੂੰ ਆਉਣ ਦੀ ਇਜਾਜ਼ਤ ਦਿੱਤੀ ਜਾਣੀ ਹੈ ਉੱਥੇ ਕੋਵਿਡ-19 ਨੂੰ ਲੈ ਕੇ ਹਾਲਾਤ ਕਿਹੋ ਜਿਹੇ ਨੇ। ਕੋਵਿਡ-19 ਦੇ ਮਾਮਲੇ ਕਈ ਦੇਸ਼ਾਂ ਦੇ ਵਿੱਚ ਵੱਧ ਜਾਣ ਦੇ ਉੱਤੇ ਉਹਨਾਂ ਦੇਸ਼ਾਂ ਤੋਂ ਆਉਣ ਵਾਲੀਆਂ ਫਲਾਈਟਾਂ ਨੂੰ ਵੀ ਜੋ ਕੈਨੇਡਾ ਸਰਕਾਰ ਦੇ ਵੱਲੋਂ ਰੋਕਣ ਦਾ ਐਲਾਨ ਕੀਤਾ ਗਿਆ ਸੀ। ਪਹਿਲਾਂ UK ਤੋਂ ਫਲਾਈਟਾਂ ਰੋਕੀਆਂ ਗਈਆਂ ਸਨ, ਤਾਂ ਉਸ ਤੋਂ ਬਾਅਦ ਹੁਣ ਇਸ ਸਮੇਂ ਭਾਰਤ ਤੇ ਪਾਕਿਸਤਾਨ ਤੋਂ ਫਲਾਈਟਾਂ ਦੇ ਉੱਤੇ ਰੋਕ ਲੱਗੀ ਹੋਈ ਹੈ, ਪਰ ਇਹ ਰੋਕ ਜਿਵੇਂ ਕਿ ਇਸ ਜੂਨ ਦੇ ਅੰਤ ਤੱਕ ਹੀ ਜਾਰੀ ਹੈ ਤੇ ਇਸ ਨੂੰ ਅੱਗੇ ਵਧਾਇਆ ਜਾਵੇਗਾ ਜਾਂ ਨਹੀਂ, ਇਸ ਉੱਤੇ ਤਾਂ ਫਿਲਹਾਲ ਜਾਣਕਾਰੀ ਹੋਣੀ ਬਾਕੀ ਹੈ। ਪਰ ਕੈਨੇਡਾ ਤੇ ਅਮਰੀਕਾ ਦੇ ਬਾਰਡਰ ਖੋਲ੍ਹਣ ਨੂੰ ਲੈ ਕੇ ਵੀ ਜੋ ਇਹ ਲਗਾਤਾਰ ਮੰਗ ਉੱਠ ਰਹੀ ਹੈ, ਉਮੀਦ ਇਹੋ ਜਤਾਈ ਜਾ ਰਹੀ ਹੈ ਕਿ ਹੁਣ ਇਹਨਾਂ ਤਰੀਕਾਂ ਨੂੰ ਅੱਗੇ ਸ਼ਾਇਦ ਹੀ ਵਧਾਇਆ ਜਾਵੇ ਤੇ ਜੁਲਾਈ ਜਾਂ ਸਤੰਬਰ ਮਹੀਨੇ ਤੋਂ ਬਾਰਡਰ ਖੋਲ੍ਹੇ ਜਾ ਸਕਦੇ ਨੇ, ਜੋ ਸ਼ੁਰੂ ਤੋਂ ਕਿਆਸ ਲਗਾਏ ਜਾ ਰਹੇ ਸਨ। ਤਾਂ ਉਧਰ ਓਨਟਾਰੀਓ ਦੇ ਲੰਡਨ ਵਿੱਚ ਕਾਫੀ ਮੰਦਭਾਗੀ ਘਟਨਾ ਵਾਪਰੀ, ਜਿਸ ਦੇ ਬਾਰੇ ਅਸੀਂ ਵੀ ਤੁਹਾਨੂੰ ਜਾਣਕਾਰੀ ਪਹਿਲਾਂ ਦੇ ਚੁੱਕੇ ਹਾਂ। ਤੁਸੀਂ ਤਸਵੀਰ ਦੇਖ ਸਕਦੇ ਹੋ ਇਸ ਪਰਿਵਾਰ ਦੀ। ਮੁਸਲਿਮ ਪਰਿਵਾਰ ਹੈ ਇਹ, ਜਿਸ ਦੇ ਉੱਤੇ ਗੱਡੀ ਇੱਕ ਚੜ੍ਹਾ ਦਿੱਤੀ ਗਈ 20 ਸਾਲ ਦੇ ਨੌਜਵਾਨ ਦੇ ਵੱਲੋਂ, ਜਿਸ ਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਸੀ ਤੇ ਜਿਸ ਤੋਂ ਬਾਅਦ ਸਿਰਫ ਇਹਨਾਂ ਦੇ ਵਿੱਚੋਂ ਜਿਹੜਾ 9 ਸਾਲ ਦਾ ਬੱਚਾ ਹੈ ਉਹ ਹੀ ਬਚਿਆ ਤੇ ਉਹ ਵੀ ਕਾਫੀ ਗੰਭੀਰ ਸੱਟਾਂ ਉਸੇ ਲੱਗੀਆਂ ਹੋਈਆਂ ਨੇ, ਹਸਪਤਾਲ ਦੇ ਵਿੱਚ ਇਲਾਜ ਅਧੀਨ ਹੈ ਤੇ ਬਾਕੀ ਸਾਰਾ ਪਰਿਵਾਰ ਦੇ ਇਹ ਜੋ 4 ਮੈਂਬਰ ਨੇ ਉਹਨਾਂ ਦੀ ਜਾਨ ਚਲੀ ਗਈ ਹੈ। ਜਦੋਂ ਇਹ ਹਾਦਸਾ ਵਾਪਰਿਆ ਇਹ ਪਰਿਵਾਰ ਇਕੱਠਿਆਂ ਤੁਰਦਾ ਜਾ ਰਿਹਾ ਸੀ, ਜਦੋਂ ਉਸ 20 ਸਾਲ ਦੇ ਵਿਅਕਤੀ ਨੇ ਇਹਨਾਂ ਦੇ ਨਾਲ ਗੱਡੀ ਨੂੰ ਟੱਕਰ ਮਾਰ ਦਿੱਤੀ ਤੇ ਪੁਲਿਸ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਇਹ ਹਮਲਾ ਇਸ ਕਰਕੇ ਕੀਤਾ ਗਿਆ ਕਿਉਂਕਿ ਇਹ ਪਰਿਵਾਰ ਮੁਸਲਿਮ ਧਰਮ ਦੇ ਨਾਲ ਸੰਬੰਧਿਤ ਸੀ, ਜਿਸ ਤੋਂ ਬਾਅਦ ਉਸ 20 ਸਾਲਾ ਨੌਜਵਾਨ ਦੇ ਉੱਤੇ ਕਤਲ ਦੇ ਮਾਮਲੇ ਦਰਜ ਕੀਤੇ ਗਏ ਨੇ ਤੇ ਇੱਕ ਕਤਲ ਦੀ ਕੋਸ਼ਿਸ਼ ਦਾ, ਕਿਉਂਕਿ ਬੱਚਾ ਹੈ ਜੋ ਉਹ ਬਚ ਗਿਆ ਤੇ ਇਸ ਦੇ ਉੱਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਇਸ ਦੇ ਵਾਸਤੇ ਉਹਨਾਂ ਨੇ ਪਰਿਵਾਰ ਦੇ ਵਾਸਤੇ, ਪਰਿਵਾਰ ਦੇ ਦੋਸਤਾਂ ਤੇ ਹੋਰ ਪਰਿਵਾਰਕ ਮੈਂਬਰਾਂ ਦੇ ਵਾਸਤੇ ਅਫਸੋਸ ਦਾ ਪ੍ਰਗਟਾਵਾ ਕੀਤਾ ਹੈ। ਕੈਨੇਡਾ ਭਰ ਵਿੱਚ ਵੱਖੋ ਵੱਖਰੀਆਂ ਥਾਵਾਂ ਦੇ ਉੱਤੇ ਮੂਲ ਨਿਵਾਸੀਆਂ ਦੇ ਉਹ ਬੱਚੇ ਜੋ 215 ਬੱਚਿਆਂ ਦੇ ਪਿੰਜਰ ਮਿਲੇ, ਉਹਨਾਂ ਦੇ ਵਾਸਤੇ ਪ੍ਰਦਰਸ਼ਨ ਲਗਾਤਾਰ ਜਾਰੀ ਨੇ, ਰੈਲੀਆਂ ਜਾਰੀ ਨੇ। ਉਸ ਨੂੰ ਲੈ ਕੇ ਵੱਖੋ ਵੱਖਰੀਆਂ ਮੰਗਾਂ ਉੱਠਣ ਲੱਗੀਆਂ ਨੇ, ਤਾਂ ਉਸ ਦੇ ਵਿੱਚ ਇੱਕ ਮੰਗ ਇਹ ਵੀ ਹੁਣ ਉੱਠਣ ਲੱਗੀ ਹੈ ਕਿ
1 ਜੁਲਾਈ ਨੂੰ ਜੋ ਕੈਨੇਡਾ ਭਰ ਵਿੱਚ ਹਰ ਸਾਲ ਕੈਨੇਡਾ ਡੇ ਮਨਾਇਆ ਜਾਂਦਾ ਹੈ, ਜੋ ਕੈਨੇਡਾ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਇਸ ਵਾਰ ਅਧਿਕਾਰਤ ਤੌਰ ਦੇ ਉੱਤੇ ਉਸ ਨੂੰ ਨਾ ਮਨਾਇਆ ਜਾਵੇ। ਇਹ ਮੰਗ ਉੱਠਣ ਲੱਗੀ ਹੈ ਕਿ ਉਹਨਾਂ ਖੁਸ਼ੀਆਂ ਨੂੰ ਨਾ ਮਨਾਇਆ ਜਾਵੇ, ਕਿਉਂਕਿ ਬੱਚਿਆਂ ਦੇ ਨਾਲ ਇੰਨਾ ਜ਼ਿਆਦਾ ਗਲਤ ਹੋਇਆ, ਇੰਨਾ ਘਾਣ ਹੋਇਆ ਕਿ ਉਹਨਾਂ ਦੀਆਂ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਮੌਤਾਂ ਹੋਈਆਂ ਤੇ ਉਹਨਾਂ ਦੀਆਂ ਦੇਹਾਂ ਨੂੰ ਦੱਬ ਦਿੱਤਾ ਗਿਆ ਉੱਥੇ ਹੀ। ਤੇ ਸਕੂਲਾਂ ਦੇ ਵਿੱਚ ਉਹਨਾਂ ਦੇ ਨਾਲ ਕਿੰਨਾ ਜ਼ਿਆਦਾ ਬੁਰਾ ਵਤੀਰਾ ਹੋਇਆ ਹੋਵੇਗਾ ਕਿ ਉਹਨਾਂ ਦੀ ਮੌਤ ਹੈ ਜਿਹੜੀ ਸਕੂਲ ਦੇ ਵਿੱਚ ਹੀ ਹੋ ਗਈ ਤੇ ਉਹਨਾਂ ਦੇ ਮਾਪਿਆਂ ਨੂੰ ਉਹਨਾਂ ਦੇ ਬਾਰੇ ਜਾਣਕਾਰੀ ਤੱਕ ਨਹੀਂ ਦਿੱਤੀ ਗਈ। ਉਸ ਸਮੇਂ ਦੇ ਇਸ ਵਤੀਰੇ ਨੂੰ ਲੈ ਕੇ ਜੋ ਇਸ ਸਮੇਂ ਬੱਚਿਆਂ ਦੇ ਪਿੰਜਰ ਮਿਲਣ ਤੋਂ ਬਾਅਦ ਗੁੱਸਾ ਕਾਫੀ ਲੋਕਾਂ ਦੇ ਦਰਮਿਆਨ ਭੜਕਿਆ ਹੋਇਆ, ਤਾਂ ਉਸ ਨੂੰ ਲੈ ਕੇ ਵੱਖੋ ਵੱਖਰੀਆਂ ਸੰਸਥਾਵਾਂ ਹੁਣ ਮੰਗ ਕਰਨ ਲੱਗੀਆਂ ਨੇ ਕਿ 1 ਜੁਲਾਈ ਦੇ ਵਾਸਤੇ 2021 ਦੇ ਵਿੱਚ ਇਹ ਐਲਾਨ ਕੀਤਾ ਜਾਵੇ ਕਿ ਕੈਨੇਡਾ ਡੇ ਅਧਿਕਾਰਤ ਤੌਰ ਦੇ ਉੱਤੇ ਨਹੀਂ ਮਨਾਇਆ ਜਾਵੇਗਾ, ਇਸ ਅਫਸੋਸ ਦੇ ਮੱਦੇਨਜ਼ਰ। ਇਸ ਨਾਲ ਹੀ ਅਗਲੀ ਖਬਰ ਐਲਬਰਟਾ ਤੋਂ ਹੈ। ਐਲਬਰਟਾ ਦੇ ਪ੍ਰੀਮੀਅਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਸੀ, ਜਾਣਕਾਰੀ ਦਿੱਤੀ ਸੀ ਕਿ ਜੋ ਇਕੱਠੇ ਆਪਣੇ ਬਾਕੀ ਮੰਤਰੀਆਂ ਦੇ ਨਾਲ, ਜਿਨ੍ਹਾਂ ਦੇ ਵਿੱਚ ਵਾਤਾਵਰਣ ਮੰਤਰੀ ਤੇ ਸਿਹਤ ਮੰਤਰੀ ਵੀ ਐਲਬਰਟਾ ਦੇ ਸ਼ਾਮਲ ਸਨ, ਖਾਣਾ ਖਾ ਰਹੇ ਸੀ। ਉਸ ਮੌਕੇ ਕੋਵਿਡ-19 ਦੀਆਂ ਹਦਾਇਤਾਂ ਦੀ ਉਲੰਘਣਾ ਕੀਤੇ ਜਾਣ ਦੇ ਇਲਜ਼ਾਮ ਲੱਗੇ। 1 ਜੂਨ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜਿਸ ਤੋਂ ਬਾਅਦ ਐਲਬਰਟਾ ਸਰਕਾਰ ਦੀ ਕੈਬਨਿਟ ਦੇ ਵਿੱਚੋਂ 2 ਹੋਰ ਮੈਂਬਰਾਂ ਦੇ ਵੱਲੋਂ ਮੰਗ ਕੀਤੀ ਜਾਣ ਲੱਗੀ ਕਿ ਪ੍ਰੀਮੀਅਰ ਜੇਸਨ ਕੈਨੀ ਨੂੰ ਇਸ ਵਤੀਰੇ ਦੇ ਵਾਸਤੇ ਮੁਆਫੀ ਮੰਗਣੀ ਚਾਹੀਦੀ ਹੈ। ਤੇ ਆਖਿਰ ਪ੍ਰੀਮੀਅਰ ਦੇ ਵੱਲੋਂ ਮੁਆਫੀ ਮੰਗ ਲਈ ਗਈ ਹੈ, ਜਿਨ੍ਹਾਂ ਦੇ ਵੱਲੋਂ ਇੱਥੇ ਵੀ ਕਿਹਾ ਗਿਆ ਕਿ ਕੋਵਿਡ-19 ਦੀਆਂ ਹਦਾਇਤਾਂ ਦੇ ਬਾਰੇ ਉਹਨਾਂ ਨੇ ਪੂਰੀ ਤਰ੍ਹਾਂ ਦੇਖਿਆ ਵੀ ਸੀ, ਪਰ ਇਸ ਮੌਕੇ ਉਹਨਾਂ ਦੇ ਕੋਲੋਂ ਗਲਤੀ ਹੋਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਇੱਕ ਉਦਾਹਰਣ ਦੇ ਵਜੋਂ ਕੰਮ ਕਰਦੇ ਨੇ ਸੂਬਾ ਵਾਸੀਆਂ ਦੇ ਵਾਸਤੇ, ਤੇ ਉਹਨਾਂ ਤੋਂ ਇਹ ਗਲਤੀ ਹੋਣੀ ਵੱਡੀ ਗੱਲ ਹੈ, ਜਿਸ ਦੇ ਵਾਸਤੇ ਉਹਨਾਂ ਨੇ ਸੂਬਾ ਵਾਸੀਆਂ ਤੋਂ ਇਸ ਮੌਕੇ ਮੁਆਫੀ ਮੰਗੀ। But I've heard people clearly. I've heard from caucus colleagues and others, and we've gone back and reviewed this and realized that not everybody was within, maintained the 2-meter distance throughout. And recognizing that, I'm apologizing for that fact. In terms of, the fact of the matter is that people are permitted to do social outdoor gatherings of up to 10. The rules ask that they maintain that distance. We should have been more careful to do so, and I apologize that we didn't. ਅਗਲੀ ਖਬਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਵੀਕਐਂਡ ਦੇ ਉੱਤੇ 12 ਨਵੀਆਂ ਮੌਤਾਂ ਦੇ ਮਾਮਲੇ ਕੋਵਿਡ-19 ਦੇ ਕਰਕੇ ਸਾਹਮਣੇ ਆਏ ਨੇ ਤੇ 481 ਨਵੇਂ ਕੋਵਿਡ-19 ਦੇ ਮਰੀਜ਼ਾਂ ਦੀ ਗਿਣਤੀ ਸਾਹਮਣੇ ਆਈ ਹੈ। ਇਹ ਪੂਰੇ ਵੀਕਐਂਡ ਨੂੰ ਲੈ ਕੇ ਜਿਹੜੇ ਇਹ ਜਾਣਕਾਰੀ ਹੈ, ਯਾਨੀ ਕਿ ਸ਼ਨੀਵਾਰ ਤੇ ਐਤਵਾਰ ਤੇ ਨਾਲ ਹੀ ਸ਼ੁੱਕਰਵਾਰ ਸ਼ਾਮ ਤੱਕ ਦੇ ਅੰਕੜੇ ਵੀ ਇਸ ਦੇ ਵਿੱਚ ਸ਼ਾਮਲ ਨੇ, ਜੋ ਸੋਮਵਾਰ ਨੂੰ ਸਿਹਤ ਅਧਿਕਾਰੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਹਿਲਾਂ ਦੇ ਨਾਲੋਂ ਇਹਨਾਂ ਮਾਮਲਿਆਂ ਦੀ ਗਿਣਤੀ ਘੱਟ ਹੋ ਰਹੀ ਹੈ, ਪਰ ਮੌਤਾਂ ਦੇ ਮਾਮਲੇ ਜੋ 12 ਵੀਕਐਂਡ ਦੇ ਉੱਤੇ ਸਾਹਮਣੇ ਆ ਗਏ ਨੇ, ਉਸ ਤੋਂ ਬਾਅਦ ਹਦਾਇਤਾਂ ਦੇ ਵਿੱਚ ਜਿਹੜੀਆਂ ਵੀ ਇਸ ਸਮੇਂ ਲੱਗੀਆਂ ਹੋਈਆਂ ਨੇ, ਲੋਕਾਂ ਨੂੰ ਉਹਨਾਂ ਨੂੰ ਮੰਨਣ ਦੇ ਵਾਸਤੇ ਬਾਰ-ਬਾਰ ਕਿਹਾ ਜਾ ਰਿਹਾ ਹੈ ਤੇ ਉਲੰਘਣਾ ਨਾ ਕੀਤੀ ਜਾਵੇ, ਇਸ ਦੇ ਵਾਸਤੇ ਕਿਹਾ ਜਾ ਰਿਹਾ ਹੈ। ਤੇ ਇਸ ਦੇ ਨਾਲ ਹੀ ਟਰੈਵਲ ਨੂੰ ਲੈ ਕੇ ਵੀ ਤੇ ਨਾਲ ਹੀ ਹੋਰ ਜਿਹੜੀਆਂ ਹਦਾਇਤਾਂ ਨੇ ਉਹਨਾਂ ਨੂੰ ਲੈ ਕੇ ਸਿਹਤ ਅਧਿਕਾਰੀ ਦੇ ਵੱਲੋਂ ਬ੍ਰਿਟਿਸ਼ ਕੋਲੰਬੀਆ ਵਾਸੀਆਂ ਨੂੰ ਕਿਹਾ ਗਿਆ ਕਿ ਤੀਜੀ ਵੇਵ ਦੇ ਉੱਤੇ ਇਸ ਸਮੇਂ ਕਾਬੂ ਪਾ ਲਿਆ ਗਿਆ ਹੈ, ਪਰ ਇਸ ਨੂੰ ਜਿਉਂਦਾ ਤਿਉਂ ਰੱਖਣ ਦੇ ਵਾਸਤੇ ਕਿ ਇਹ ਮਾਮਲੇ ਹੇਠਾਂ ਹੀ ਜਾਂਦੇ ਰਹਿਣ ਤਾਂ ਅਣਗਹਿਲੀ ਨਾ ਕੀਤੀ ਜਾਵੇ। ਇਸ ਦੇ ਨਾਲ ਹੀ ਸਿਰਫ ਬ੍ਰਿਟਿਸ਼ ਕੋਲੰਬੀਆ ਹੀ ਨਹੀਂ, ਵੱਖੋ ਵੱਖਰੇ ਸੂਬਿਆਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਟੀਚਾ ਹੈ ਜੋ ਕੋਵਿਡ-19 ਦੇ ਟੀਕੇ ਲਗਾਉਣ ਦਾ ਧਾਰਿਆ ਗਿਆ ਹੈ, ਉਹ ਵੀ ਕਾਫੀ ਤੇਜ਼ ਮੁਹਿੰਮ ਚੱਲ ਰਹੀ ਹੈ ਤੇ ਟੀਕੇ ਲਗਾਤਾਰ ਲਗਾਏ ਜਾ ਰਹੇ ਨੇ। COVID-19 immunization in British Columbia. As of today, 74% of adults, so people over 18 years of age, have received their first dose of COVID-19 vaccine, and 72% of all eligible British Columbians, so everyone over 12, has received their first dose of vaccine. This includes 39% of youth, 12 to 17, who have received a single dose of COVID-19 vaccine. ਕੈਨੇਡਾ ਵਿੱਚ ਘਰ ਲੈਣਾ ਕਾਫੀ ਵੱਡੀ ਚੁਣੌਤੀ ਬਣਿਆ ਹੋਇਆ ਹੈ। ਹਾਊਸਿੰਗ ਦੀ ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਮਹਿੰਗਾਈ ਹੋਣ ਦੇ ਕਰਕੇ ਜਿਹੜੇ ਕਿ ਪਹਿਲੀ ਵਾਰ ਘਰ ਲੈਣ ਵਾਲੇ ਖਰੀਦਦਾਰ ਨੇ, ਉਹਨਾਂ ਦੇ ਵਾਸਤੇ ਵੀ ਵੱਡੀ ਚੁਣੌਤੀ ਆਉਂਦੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅੱਜ ਇਸ ਦਾ ਜ਼ਿਕਰ ਵੀ ਕੀਤਾ, ਜਿਨ੍ਹਾਂ ਨੇ ਇਸ ਮੌਕੇ ਵੀ ਕਿਹਾ ਕਿ ਅੱਜ ਦੀ ਜੋ ਪੀੜ੍ਹੀ ਹੈ ਉਹਨਾਂ ਨੂੰ ਉਨਾ ਸੁਖਾਲਾ ਘਰ ਮਿਲ ਨਹੀਂ ਰਿਹਾ ਜਿੰਨਾ ਸੁਖਾਲੇ ਤਰੀਕੇ ਨਾਲ ਉਹਨਾਂ ਦੇ ਮਾਪੇ ਤੇ ਉਹਨਾਂ ਦੇ ਜਿਹੜੀ ਪਿਛਲੀਆਂ ਪੀੜ੍ਹੀਆਂ ਨੇ ਉਹਨਾਂ ਨੇ ਘਰ ਕੈਨੇਡਾ ਦੇ ਵਿੱਚ ਲੈ ਲਏ ਸਨ, ਜੋ ਕਿ ਕਾਫੀ ਇਸ ਸਮੇਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੰਦਭਾਗੀ ਗੱਲ ਹੈ ਕਿ ਨੌਜਵਾਨਾਂ ਨੂੰ ਇਸ ਮੌਕੇ ਮੌਕਾ ਨਹੀਂ ਮਿਲ ਰਿਹਾ। ਜੋ ਇਸ ਸਮੇਂ ਹਾਲਾਤ ਬਣੇ ਹੋਏ ਨੇ ਉਹਨਾਂ ਦੇ ਕਰਕੇ ਉਹ ਨੌਜਵਾਨ ਜੋ ਕਿ ਆਪਣੀ ਅੱਗੇ ਪਰਿਵਾਰਕ ਜ਼ਿੰਦਗੀ ਨੂੰ ਸ਼ੁਰੂ ਕਰਨ ਦੀ ਸੋਚ ਰਹੇ ਨੇ, ਆਪਣਾ ਘਰ ਲੈਣ ਦੀ ਸੋਚ ਰਹੇ ਨੇ, ਉਹਨਾਂ ਦੇ ਵਾਸਤੇ ਕੈਨੇਡਾ ਸਰਕਾਰ ਦੇ ਵੱਲੋਂ ਵੱਖੋ ਵੱਖਰੇ ਪੱਧਰ ਦੇ ਉੱਤੇ ਹਾਊਸਿੰਗ ਨੂੰ ਲੈ ਕੇ ਮਦਦ ਹੈ ਜੋ ਦਿੱਤੀ ਜਾ ਰਹੀ ਹੈ। ਵੱਖੋ ਵੱਖਰੇ ਪ੍ਰੋਗਰਾਮ ਨੇ ਉਹਨਾਂ ਦੇ ਤਹਿਤ ਮਦਦ ਦਿੱਤੀ ਜਾ ਰਹੀ ਹੈ ਤੇ ਇਸ ਨੂੰ ਲੈ ਕੇ ਸ਼ਹਿਰਾਂ ਨੂੰ ਮਦਦ ਦੇਣ ਦੇ ਬਾਰੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਐਲਾਨ ਵੀ ਕੀਤਾ ਹੈ, ਜਿਨ੍ਹਾਂ ਤੋਂ ਕਈ ਸ਼ਹਿਰਾਂ ਦੇ ਵੱਲੋਂ ਮੰਗ ਕੀਤੀ ਗਈ ਸੀ। ਕਈ ਮੇਅਰ
ਜਿਹੜੇ ਕੈਨੇਡਾ ਸਰਕਾਰ ਤੋਂ ਮੰਗ ਕਰ ਚੁੱਕੇ ਸਨ ਕਿ ਘਰਾਂ ਦੀ ਮਹਿੰਗਾਈ ਹੈ ਜੋ ਉਸ ਦੇ ਕਰਕੇ ਜਿਹੜੇ ਲੋਕ ਘਰ ਨਹੀਂ ਲੈ ਪਾ ਰਹੇ ਉਹਨਾਂ ਦੇ ਵਾਸਤੇ ਜੋ ਚੁਣੌਤੀਆਂ ਆ ਰਹੀਆਂ ਨੇ ਉਸ ਨੂੰ ਲੈ ਕੇ ਫੈਡਰਲ ਸਰਕਾਰ ਮਦਦ ਦੇਵੇ ਤੇ ਇਸ ਨੂੰ ਲੈ ਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਅੱਜ ਇਹ ਗੱਲਾਂ ਕਹੀਆਂ ਗਈਆਂ। Young people aren't facing a housing problem. They're facing a housing crisis. We've got a generation of Canadians who are starting their lives and maybe hoping to start a family without the same opportunity as their parents or grandparents to get a first home and build equity and their future. Things need to change, and that's what our government is focused on. Now, you know better than anyone that there's no silver bullet for the housing crisis. That's why over the past 5 years, we've come at this from every angle. We created the National Housing Strategy, which has meant more than 1 million people now have an affordable place to live. We launched the new Rapid Housing Initiative, something I know many of you advocated for, to make sure Canadians have a safe place to stay during and beyond this pandemic. At the same time, we've made it easier for young people to get into the housing market with the first-time homebuyer incentive. And just this spring, we announced a tax on vacant or underused homes held by foreign owners. After all, a home is a place to live, not a place to park foreign wealth. ਇਸ ਨਾਲ ਹੀ ਅਗਲੀ ਤੇ ਆਖਰੀ ਖਬਰ ਹੈ ਐਲਬਰਟਾ ਤੋਂ। ਐਲਬਰਟਾ ਦੇ ਵਿੱਚ ਹੁਣ ਐਲਾਨ ਹੋ ਗਿਆ ਦੂਜੇ ਪੜਾਅ ਦੇ ਤਹਿਤ ਹਦਾਇਤਾਂ ਨੂੰ ਹਟਾਉਣ ਦਾ। ਕੋਵਿਡ-19 ਦੇ ਨਾਲ ਸੰਬੰਧਿਤ ਜੋ ਸਿਹਤ ਹਦਾਇਤਾਂ ਲੱਗੀਆਂ ਹੋਈਆਂ ਨੇ 10 ਜੂਨ ਤੋਂ ਦੂਜੇ ਪੜਾਅ ਦੀ ਸ਼ੁਰੂਆਤ ਐਲਬਰਟਾ ਦੇ ਵਿੱਚ ਹੋ ਜਾਵੇਗੀ ਤੇ ਇਸ ਨੂੰ ਲੈ ਕੇ ਵੱਖਰੇ ਜਿਹੜੇ ਬਿਜ਼ਨਸ ਨੇ ਉਹਨਾਂ ਨੂੰ ਦੂਜੇ ਪੜਾਅ ਤਹਿਤ ਖੋਲ੍ਹਣ ਦਾ ਮੌਕਾ ਦਿੱਤਾ ਜਾ ਰਿਹਾ ਹੈ, ਜਿਸ ਦੇ ਬਾਰੇ ਐਲਬਰਟਾ ਦੇ ਪ੍ਰੀਮੀਅਰ ਜੇਸਨ ਕੇਨੀ ਨੇ ਅੱਜ ਐਲਾਨ ਕੀਤਾ। Phase 2 of the Open for Summer plan, which we have scheduled for June 10th, and they're looking for certainty. So I want to be very clear about this. We had confirmed in a news release last week that we are moving to Phase 2 of the Open for Business plan this upcoming June the 10th. It was predicated on us achieving 60% of the eligible population having received a first dose of a COVID-19 vaccine with a 2-week lag, and we are now well past that. We're now at, by the end of today, probably 67%. And we also had as a metric 500 COVID hospitalizations and declining. And as of last night, we were at 351 and declining. The numbers continue to go very much in the right direction. In fact, I believe we'll be reporting later this afternoon that we recorded 163 new COVID cases yesterday, which is the lowest number, I believe, since early October, so for about 9 months. ਇਸ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਪੁਰਨੀਤ ਕੌਰ ਹੁੰਦੀ ਹੋਈ ਇਜਾਜ਼ਤ। ਸਤਿ ਸ਼੍ਰੀ ਅਕਾਲ।